ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਪੰਜਾਬੀ ਵਿਦਿਆਰਥੀ ਨੂੰ ਕੈਨੇਡਾ ਤੋਂ ਕੀਤਾ ਜਾ ਰਿਹਾ ਹੈ ਡਿਪੋਰਟ। ਪੰਜਾਬੀ ਵਿਦਿਆਰਥੀ ਨੇ ਸਾਂਝਾ ਕੀਤਾ ਆਪਣਾ ਦਰਦ। ਇਮੀਗ੍ਰੇਸ਼ਨ ਦੇ ਬਾਰੇ ਆਈ ਵੱਡੀ ਖਬਰ। ਐਕਸਪ੍ਰੈਸ ਐਂਟਰੀ ਡਰਾਅ ਦਾ ਹੋਇਆ ਐਲਾਨ। ਜ਼ਿਆਦਾਤਰ ਹਿੱਸਿਆਂ ਵਿੱਚ ਹਵਾ ਪ੍ਰਭਾਵਿਤ, ਕਈ ਥਾਵਾਂ ਤੇ ਅਲਰਟ ਜਾਰੀ। ਪ੍ਰਾਈਡ ਮੰਥ ਦੀ ਸ਼ੁਰੂਆਤ ਟਰੂਡੋ ਪਹੁੰਚੇ ਸਮਾਗਮ ਵਿੱਚ। ਭਾਰਤੀ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਕੀਤੇ ਜਾਣ ਦਾ ਮਾਮਲਾ ਲਗਾਤਾਰ ਜ਼ੋਰ ਫੜਦਾ ਜਾ ਰਿਹਾ ਹੈ। ਕੰਜ਼ਰਵੇਟਿਵ ਪਾਰਟੀ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਈ ਹੈ। ਪੰਜਾਬੀ ਗਾਇਕ ਨਿਮਰਤ ਖਹਿਰਾ ਵੀ ਇਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਆਪਣੀ ਆਵਾਜ਼ ਚੁੱਕਦੀ ਹੋਈ ਦਿਖਾਈ ਦਿੱਤੀ। ਅਜਿਹੇ ਦੇ ਵਿੱਚ ਅਪਡੇਟ ਸਾਹਮਣੇ ਆਈ ਹੈ ਕਿ ਇੱਕ ਪੰਜਾਬੀ ਵਿਦਿਆਰਥੀ ਨੂੰ ਹੁਣ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਦੀ ਤਾਰੀਖ ਵੀ ਸਾਂਝੀ ਕਰ ਦਿੱਤੀ ਗਈ ਤੇ ਇਸ ਵਿਦਿਆਰਥੀ ਨੇ ਆਪਣਾ ਦੁੱਖ ਸਾਂਝਾ ਕੀਤਾ। ਭਾਰਤੀ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਕਰਨ ਦਾ ਮਾਮਲਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕੰਜ਼ਰਵੇਟਿਵ ਪਾਰਟੀ ਲਗਾਤਾਰ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰ ਰਹੀ ਹੈ ਤੇ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਇਹ ਮੰਗ ਕੀਤੀ ਗਈ ਹੈ ਕਿ ਇਹਨਾਂ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਨਾ ਕੀਤਾ ਜਾਵੇ। ਅਜਿਹੇ 'ਚ ਪੰਜਾਬੀ ਗਾਇਕ ਨਿਮਰਤ ਖਹਿਰਾ ਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਇੱਕ ਪੋਸਟ ਸਾਂਝੀ ਕਰਦਿਆਂ ਵਿਦਿਆਰਥੀਆਂ ਦੇ ਨਾਲ ਆਪਣੀ ਸਪੋਰਟ ਦਿਖਾਈ ਹੈ। ਇਸ ਤੋਂ ਇਲਾਵਾ ਇੱਕ ਅਪਡੇਟ ਸਾਹਮਣੇ ਆਈ ਹੈ ਕਿ ਫਰਜ਼ੀ ਦਾਖਲਾ ਪੱਤਰ ਮਾਮਲੇ ਦੇ ਵਿੱਚ 13 ਜੂਨ ਵਾਲੇ ਦਿਨ ਲਵਪ੍ਰੀਤ ਸਿੰਘ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਦਰਅਸਲ ਫਰਜ਼ੀ ਦਾਖਲਾ ਪੱਤਰ ਮਾਮਲੇ ਦੇ ਵਿੱਚ ਡਿਪੋਰਟ ਕੀਤੇ ਜਾਣ ਦੀ ਪ੍ਰਕਿਰਿਆ ਨੂੰ ਲੈ ਕੇ ਕਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰਦਰਸ਼ਨ ਕਰ ਰਹੇ ਹਨ। ਇਹ ਵਿਦਿਆਰਥੀ ਮਿਸੀਸਾਗਾ ਸਥਿਤ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਮੁੱਖ ਦਫ਼ਤਰ ਅੱਗੇ ਪਿਛਲੇ ਇੱਕ ਹਫ਼ਤੇ ਤੋਂ ਵੱਧ ਦਾ ਸਮਾਂ ਹੋ ਜਾਣ ਤੇ ਵੀ ਮੁਜ਼ਾਹਰਾ ਕਰ ਰਹੇ ਨੇ। ਇਹਨਾਂ ਵਿੱਚੋਂ ਇੱਕ ਵਿਦਿਆਰਥੀ ਲਵਪ੍ਰੀਤ ਸਿੰਘ ਹੈ। ਲਵਪ੍ਰੀਤ ਸਾਲ 2017 ਵਿੱਚ ਮਿਸੀਸਾਗਾ ਕੈਂਪਸ ਅੰਦਰ ਦਾਖਲਾ ਲੈ ਕੇ ਕੈਨੇਡਾ ਆਇਆ। ਜਿਸ ਵੇਲੇ ਲਵਪ੍ਰੀਤ ਕੈਨੇਡਾ ਆਇਆ ਤਾਂ ਉਸਨੂੰ ਕਾਲਜ ਵਿੱਚ ਦੱਸਿਆ ਗਿਆ ਕਿ ਉਸਦਾ ਨਾਮ ਦਾਖਲਾ ਲੈ ਚੁੱਕੇ ਵਿਦਿਆਰਥੀਆਂ ਦੀ ਕੈਟੇਗਰੀ ਦੇ ਵਿੱਚ ਨਹੀਂ ਹੈ। ਬਾਅਦ ਵਿੱਚ ਪਤਾ ਲੱਗਾ ਕਿ ਏਜੰਟ ਨੇ ਜਿਹੜੇ ਦਾਖਲਾ ਪੱਤਰ ਲਵਪ੍ਰੀਤ ਨੂੰ ਦਿੱਤਾ ਸੀ ਉਹ ਨਕਲੀ ਨਿਕਲਿਆ। ਇਸ ਕਾਰਨ ਲਵਪ੍ਰੀਤ ਦੇ ਸਿਰ ਤੇ ਡੈਪੋਟੇਸ਼ਨ ਦੀ ਤਲਵਾਰ ਲਟਕ ਰਹੀ ਸੀ। ਲਵਪ੍ਰੀਤ ਵੱਲੋਂ ਦੱਸਿਆ ਗਿਆ ਕਿ ਉਸਨੂੰ ਕੈਨੇਡਾ ਭੇਜਣ ਵਾਸਤੇ ਪਰਿਵਾਰ ਨੇ ਸਾਰੇ ਜੀਵਨ ਦੀ ਕਮਾਈ ਲਾ ਦਿੱਤੀ ਅਤੇ ਇੱਥੇ 5-6 ਸਾਲ ਬਿਤਾਉਣ ਤੋਂ ਬਾਅਦ ਡਿਪੋਰਟ ਹੋਣ ਦੀ ਖਬਰ ਨੇ ਉਸਦੇ ਸੁਪਨੇ ਤੋੜ ਦਿੱਤੇ। ਲਵਪ੍ਰੀਤ ਨੇ ਮੌਂਟਰੀਅਲ ਵਿਖੇ ਇੱਕ ਨਵਾਂ ਸਟੱਡੀ ਪ੍ਰਾਪਤ ਕਰਕੇ ਕਿਸੇ ਹੋਰ ਕਾਲਜ ਵਿੱਚ ਦਾਖਲਾ ਵੀ ਲਿਆ ਤੇ ਆਪਣੀ ਪੜ੍ਹਾਈ ਪੂਰੀ ਕੀਤੀ। ਇਸ ਤੋਂ ਬਾਅਦ ਵੀ ਉਸਨੂੰ ਦੱਸਿਆ ਗਿਆ ਕਿ ਕੈਨੇਡਾ ਆਉਣ ਵਾਸਤੇ ਪਹਿਲਾਂ ਜਾਲੀ ਦਾਖਲਾ ਪੱਤਰ ਲਾਉਣ ਕਰਕੇ ਉਸਨੂੰ ਡਿਪੋਰਟ ਕੀਤਾ ਜਾਵੇਗਾ। ਇਸ ਬਾਰੇ ਲਵਪ੍ਰੀਤ ਸਿੰਘ ਨੇ ਆਪਣਾ ਪੱਖ ਰੱਖਿਆ, ਜਿੱਥੇ ਉਹ ਕਹਿੰਦਾ ਹੈ ਕਿ ਇੰਨੇ ਸਾਲ ਬੀਤ ਜਾਣ ਕਰਕੇ ਉਸ ਕੋਲ ਆਪਣੇ ਉਸ ਇਮੀਗ੍ਰੇਸ਼ਨ ਏਜੰਟ ਦਾ ਨੰਬਰ ਵੀ ਨਹੀਂ ਹੈ। ਹੁਣ ਵਿਦਿਆਰਥੀ ਲਗਾਤਾਰ ਆਪਣੇ ਹੱਕਾਂ ਵਾਸਤੇ ਪ੍ਰਦਰਸ਼ਨ ਕਰ ਰਹੇ ਨੇ ਤੇ ਕਈ ਲੀਡਰ ਵੀ ਇਹਨਾਂ ਵਿਦਿਆਰਥੀਆਂ ਦਾ ਸਾਥ ਦੇ ਰਹੇ ਹਨ। ਇਮੀਗ੍ਰੇਸ਼ਨ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਐਕਸਪ੍ਰੈਸ ਐਂਟਰੀ ਦਾ ਡਰਾਅ ਕੱਢਿਆ ਗਿਆ। ਡਰਾਅ ਤਹਿਤ 4000 ਤੋਂ ਵੱਧ ਸੱਦੇ ਜਾਰੀ ਕੀਤੇ ਗਏ। ਪਹਿਲਾਂ ਦੇ ਮੁਕਾਬਲੇ CRS ਸਕੋਰ ਵੀ ਹੇਠਾਂ ਆਇਆ। ਇਮੀਗ੍ਰੇਸ਼ਨ ਦੇ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ IRCC ਵੱਲੋਂ ਐਕਸਪ੍ਰੈਸ ਐਂਟਰੀ ਡਰਾਅ ਦਾ ਐਲਾਨ ਕੀਤਾ ਗਿਆ। ਜੂਨ ਮਹੀਨੇ ਦਾ ਇਹ ਪਹਿਲਾ ਡਰਾਅ ਕੱਢਿਆ ਗਿਆ, ਜਿਸ ਵਿੱਚ ਕਈ ਉਮੀਦਵਾਰਾਂ ਦੀ ਕਿਸਮਤ ਝਾਕੀ ਹੈ। ਇਮੀਗ੍ਰੇਸ਼ਨ, ਰਿਫਿਊਜੀਜ਼ ਐਂਡ ਸਿਟੀਜ਼ਨਸ਼ਿਪ ਕੈਨੇਡਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਡਰਾਅ ਦੇ ਵਿੱਚ 4800 ਸੱਦੇ ਜਾਰੀ ਕੀਤੇ ਗਏ ਤੇ ਘੱਟੋ-ਘੱਟ 486 ਕੰਪ੍ਰੀਹੈਂਸਿਵ ਰੈਂਕਿੰਗ ਸਿਸਟਮ ਸਕੋਰਸ ਦੀ ਜ਼ਰੂਰਤ ਰਹੀ। ਜੂਨ ਮਹੀਨੇ ਦਾ ਇਹ ਪਹਿਲਾ ਡਰਾਅ ਹੈ। ਇਸ ਤੋਂ ਪਹਿਲਾਂ 24 ਮਈ ਨੂੰ ਇੱਕ ਡਰਾਅ ਕੱਢਿਆ ਗਿਆ, ਜਿਸ ਵਿੱਚ 4800 ਉਮੀਦਵਾਰਾਂ ਨੂੰ ਹੀ ਇਨਵੀਟੇਸ਼ਨ ਮਿਲੇ ਸਨ, ਪਰ ਮੌਜੂਦਾ ਡਰਾਅ ਦੇ ਮੁਕਾਬਲੇ ਉਸ ਵਿੱਚ ਵੱਧ CRS ਸਕੋਰ ਭਾਵ ਕਿ 488 ਅੰਕਾਂ ਦੀ ਜ਼ਰੂਰਤ ਸੀ। ਇੱਥੇ ਵੀ ਦੱਸਣਯੋਗ ਹੈ ਕਿ ਪਿਛਲੇ ਦਿਨੀ ਇਮੀਗ੍ਰੇਸ਼ਨ ਵਿਭਾਗ ਵੱਲੋਂ ਐਕਸਪ੍ਰੈਸ ਐਂਟਰੀ ਵਿੱਚ ਬਦਲਾਵ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦੇ ਰਾਹੀਂ ਸਕਿਲਡ ਵਰਕਰਸ ਨੂੰ ਮੌਕਾ ਦਿੱਤਾ ਜਾਵੇਗਾ। ਐਕਸਪ੍ਰੈਸ ਐਂਟਰੀ ਲਿਸਟ ਦੇ ਵਿੱਚ ਕੁਝ ਨਵੇਂ ਕਾਰੋਬਾਰ ਵੀ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੇ ਨਾਮ ਕੁਝ ਇਸ ਪ੍ਰਕਾਰ ਹਨ: ਹੈਲਥ ਕੇਅਰ, ਸਾਇੰਸ ਟੈਕਨੋਲੋਜੀ, ਇੰਜੀਨੀਅਰਿੰਗ ਐਂਡ ਮੈਥਮੈਟਿਕਸ, ਟ੍ਰੇਡਸ ਜਿਸ ਵਿੱਚ ਕਾਰਪੈਂਟਰਸ, ਪਲੰਬਰ, ਕੰਟਰੈਕਟਰ ਨੂੰ ਸ਼ਾਮਲ ਕੀਤਾ ਗਿਆ, ਟਰਾਂਸਪੋਰਟ, ਐਗਰੀਕਲਚਰ ਐਂਡ ਐਗਰੀ ਫੂਡ ਦੇ ਨਾਲ ਸੰਬੰਧਿਤ ਉਮੀਦਵਾਰਾਂ ਨੂੰ ਹੁਣ ਇਨਵੀਟੇਸ਼ਨ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜਿਹੜੇ ਫ੍ਰੈਂਚ ਭਾਸ਼ਾ ਬੋਲਣ ਵਾਲੇ ਨੇ ਉਹਨਾਂ ਨੂੰ ਵੀ ਤਵੱਜੋ ਦਿੱਤੀ ਜਾਵੇਗੀ। ਦੱਸ ਦਈਏ ਕਿ ਮੌਜੂਦਾ ਡਰਾਅ ਨੂੰ ਮਿਲਾ ਕੇ IRCC ਵੱਲੋਂ ਹੁਣ ਤੱਕ ਇਸ ਸਾਲ ਦੌਰਾਨ 13 ਡਰਾਅ ਕੱਢੇ ਗਏ, ਜਿਸ ਰਾਹੀਂ 49,948 ਉਮੀਦਵਾਰਾਂ ਨੂੰ ਇਨਵੀਟੇਸ਼ਨ ਜਾਰੀ ਕੀਤੇ ਗਏ ਹਨ। ਕੈਨੇਡਾ ਦੇ ਜ਼ਿਆਦਾਤਰ ਹਿੱਸੇ ਹਵਾ
ਖਰਾਬ ਹੋਣ ਦੇ ਕਾਰਨ ਪ੍ਰਭਾਵਿਤ ਹੋਏ ਨੇ। ਕਈ ਥਾਵਾਂ ਦੇ ਉੱਪਰ ਅਲਰਟ ਜਾਰੀ ਕਰ ਦਿੱਤਾ ਗਿਆ। ਜੰਗਲ ਦੀ ਅੱਗ ਦੀ ਸਥਿਤੀ ਜੋ ਬਣੀ ਹੋਈ ਹੈ, ਇਸ ਬਾਰੇ ਲਗਾਤਾਰ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਕੈਨੇਡਾ ਵਿੱਚ ਇਸ ਸਮੇਂ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਉਸ ਦੌਰਾਨ ਜੰਗਲੀ ਅੱਗ ਦੇ ਧੂਏ ਕਾਰਨ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਹਵਾ ਪ੍ਰਭਾਵਿਤ ਹੈ। ਕਈ ਥਾਵਾਂ ਦੇ ਉੱਪਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਜੰਗਲਾਂ ਵਿੱਚ ਲੱਗੀ ਅੱਗ ਕਾਰਨ ਕੈਨੇਡਾ ਦੀ ਤਕਰੀਬਨ ਹਰ ਹਿੱਸੇ ਵਾਸਤੇ ਫੈਡਰਲ ਸਰਕਾਰ ਵੱਲੋਂ ਹਵਾ ਦੀ ਗੁਣਵੱਤਾ ਸੰਬੰਧੀ ਚੇਤਾਵਨੀ ਜਾਰੀ ਕੀਤੀ ਗਈ ਹੈ। 7 ਜੂਨ ਕੈਨੇਡਾ ਵਿੱਚ ਰਾਸ਼ਟਰੀ ਸਵੱਛ ਹਵਾ ਦਿਵਸ ਸੀ, ਪਰ ਇਸ ਦਿਨ ਦੇਸ਼ ਦੇ ਬਹੁਤੇ ਇਲਾਕਿਆਂ ਵਿੱਚ ਹਵਾ ਦੂਸ਼ਿਤ ਰਹੀ ਤੇ ਇਸ ਦਿਨ ਕੈਨੇਡਾ ਅੰਦਰ ਹੁਣ ਤੱਕ ਦੀ ਸਭ ਤੋਂ ਮਾੜੀ 에ਅਰ ਕੁਆਲਿਟੀ ਵੀ ਦਰਜ ਕੀਤੀ ਗਈ। ਇਨਵਾਇਰਨਮੈਂਟ ਕੈਨੇਡਾ ਦੇ 에ਅਰ ਕੁਆਲਿਟੀ ਇੰਡੈਕਸ ਵਿੱਚ ਔਟਵਾ ਤੇ ਕਿਊਬੈਕ ਤੇ ਗੈਟਿਨੋ ਵਿੱਚ ਹਵਾ ਦੀ ਗੁਣਵੱਤਾ ਦੇਸ਼ ਅੰਦਰ ਸਭ ਤੋਂ ਮਾੜੀ ਅਤੇ ਬਹੁਤ ਜ਼ਿਆਦਾ ਜ਼ੋਖਮ ਵਾਲੇ ਪੱਧਰ ਤੇ ਦਰਜ ਕੀਤੀ ਗਈ। ਇਨ੍ਹਾਂ ਸ਼ਹਿਰਾਂ ਦੇ ਵਸਨੀਕਾਂ ਨੂੰ ਬਾਹਰੀ ਐਕਟੀਵਿਟੀਜ਼ ਨੂੰ ਸੀਮਿਤ ਕਰਨ ਦੀ ਅਪੀਲ ਕੀਤੀ ਗਈ ਤੇ ਹਾਈ ਰਿਸਕ ਵਾਲੇ ਲੋਕਾਂ ਨੂੰ ਧੂਏ ਤੋਂ ਪੂਰੀ ਤਰ੍ਹਾਂ ਬਚਣ ਵਾਸਤੇ ਕਿਹਾ ਗਿਆ। ਔਟਵਾ ਤੇ ਟੋਰਾਂਟੋ ਇਲਾਕੇ ਦੇ ਸਕੂਲ ਬੋਰਡਾਂ ਨੇ ਅੱਧੀ ਛੁੱਟੀ ਵੇਲੇ ਬੱਚਿਆਂ ਨੂੰ ਅੰਦਰ ਹੀ ਰੱਖਿਆ ਤੇ ਕੁਝ ਖੇਡ ਲੀਗਾਂ ਦੇ ਬਾਹਰੀ ਖੇਡਾਂ ਤੇ ਅਭਿਆਸਾਂ ਨੂੰ ਰੱਦ ਕਰ ਦਿੱਤਾ। ਲੋਕਾਂ ਵੱਲੋਂ ਵਾਲੀਆਂ ਐਕਟੀਵਿਟੀਜ਼ ਵਿੱਚ ਤਬਦੀਲੀ ਕੀਤੀ ਗਈ ਤੇ ਬਾਹਰ ਫਿਰਦੇ ਬਹੁਤ ਸਾਰੇ ਲੋਕ ਮਾਸਕ ਪਹਿਨੇ ਵੀ ਨਜ਼ਰ ਆਏ। ਉਧਰ ਪੂਰਬੀ ਅਮਰੀਕਾ ਵਿੱਚ ਵੀ ਕੈਨੇਡਾ ਦੇ ਜੰਗਲੀ ਅੱਗਾਂ ਤੋਂ ਨਿਕਲੇ ਧੂਏ ਨੇ ਖਾਸਾ ਪ੍ਰਭਾਵ ਪਾਇਆ। ਨਿਊਯਾਰਕ ਅਤੇ ਵਾਸ਼ਿੰਗਟਨ ਡੀਸੀ ਵਿੱਚ ਹਵਾ ਦੀ ਗੁਣਵੱਤਾ ਬਾਰੇ ਚੇਤਾਵਨੀ ਜਾਰੀ ਕੀਤੀ ਗਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਮੁੱਦੇ ਤੇ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੇ ਨਾਲ ਫੋਨ ਤੇ ਗੱਲਬਾਤ ਕੀਤੀ। ਦੋਵੇਂ ਲੀਡਰ ਇਸ ਗੱਲ ਤੇ ਸਹਿਮਤ ਹੋਏ ਕਿ ਮੌਜੂਦਾ ਸਥਿਤੀ ਕਲਾਈਮੇਟ ਚੇਂਜ ਦੇ ਤਰਜੀਹ ਦੇ ਆਧਾਰ ਤੇ ਕੰਮ ਕਰਨ ਦੀ ਜ਼ਰੂਰਤ ਵੱਲ ਇਸ਼ਾਰਾ ਕਰਦੀ ਹੈ। ਕੈਨੇਡੀਅਨ ਇੰਟਰ ਏਜੰਸੀ ਫੋਰੈਸਟ ਫਾਇਰ ਸੈਂਟਰ ਡੇਟਾਬੇਸ ਨੇ 9 ਸੂਬੇ ਅਤੇ 2 ਪ੍ਰਦੇਸ਼ਾਂ ਵਿੱਚ 440 ਅੱਗਾਂ ਬਲਦੀਆਂ ਦਰਜ ਕੀਤੀਆਂ। ਇਨ੍ਹਾਂ ਵਿੱਚੋਂ ਅੱਧੇ ਤੋਂ ਵੱਧ ਕਾਬੂ ਤੋਂ ਬਾਹਰ ਸਮਝੀਆਂ ਜਾ ਰਹੀਆਂ ਨੇ। ਜਿਸ ਰਫ਼ਤਾਰ ਦੇ ਨਾਲ ਅੱਗ ਫੈਲ ਰਹੀ ਹੈ, ਇਹ ਸੀਜ਼ਨ ਅਗਲੇ ਹਫ਼ਤੇ ਤੱਕ ਹੁਣ ਤੱਕ ਦਾ ਸਭ ਤੋਂ ਤੀਵਰ ਫਾਇਰ ਸੀਜ਼ਨ ਬਣ ਜਾਵੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇੱਕ ਸਮਾਗਮ ਦੇ ਵਿੱਚ ਪਹੁੰਚੇ ਨੇ, ਜਿੱਥੇ ਪ੍ਰਾਈਡ ਮੰਥ ਦੀ ਸ਼ੁਰੂਆਤ ਮੌਕੇ ਸੈਰੇਮਨੀ ਦਾ ਆਯੋਜਨ ਕੀਤਾ ਗਿਆ। ਪ੍ਰਧਾਨ ਮੰਤਰੀ ਇਸ ਦੌਰਾਨ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਦਿਖਾਈ ਦਿੱਤੇ ਨੇ। ਪ੍ਰਾਈਡ ਮੰਥ ਦੇ ਬਾਰੇ ਜਾਣਕਾਰੀ ਸਾਹਮਣੇ ਆਈ, ਜਿੱਥੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇੱਕ ਸਮਾਗਮ ਦੇ ਵਿੱਚ ਪਹੁੰਚੇ ਹਨ। ਫਲੈਗ ਰੇਜ਼ਿੰਗ ਸੈਰੇਮਨੀ ਦੇ ਵਿੱਚ ਪ੍ਰਧਾਨ ਮੰਤਰੀ ਵੱਲੋਂ ਹਿੱਸਾ ਲਿਆ ਗਿਆ, ਜੋ ਕਿ ਪ੍ਰਾਈਡ ਮੰਥ ਵਾਸਤੇ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। New reflections on the alphabet that we use to talk about the 2S LGBTQI+ community, but I am very pleased that the latest words that we use as a government start with 2S, because as you say, that was at the beginning, at 2S LGBTQI+ communities. We're here today to raise once again the pride flag on Parliament Hill. This is something our government proudly did 7 years ago. And every time we do it, from the very first time to now and to all the years to come, we're lifting high our belief that no matter your sexual orientation, your gender identity, or your gender expression, you belong here. You have a voice here. You are respected and heard, and your existence isn't up for debate, not now, not ever. Although to pick up on what Emma said, when we first raised the pride flag on Parliament Hill 7 years ago, I think we all thought it would get easier after that moment. But we've been reminded by a rise in anger, hatred, and ignorance, and intolerance, that things getting easier is not automatic. That fight for justice, for inclusion, for better is never done. ਮੌਜੂਦਾ ਸਮੇਂ ਕੈਨੇਡਾ ਵਿੱਚ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਇਸ ਤੋਂ ਬਾਅਦ ਗ੍ਰੀਨ ਪਾਰਟੀ ਦੀ ਲੀਡਰ ਗੱਲ ਕਰਦੇ ਹੋਏ ਤੇ ਆਪਣਾ ਪੱਖ ਰੱਖਦੇ ਹੋਏ ਦਿਖਾਈ ਦਿੱਤੇ। ਮੌਜੂਦਾ ਸਥਿਤੀ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਮੌਜੂਦਾ ਸਮੇਂ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਇਸ ਬਾਰੇ ਗ੍ਰੀਨ ਪਾਰਟੀ ਲੀਡਰ ਦਾ ਬਿਆਨ ਸਾਹਮਣੇ ਆਇਆ।
ਲੀਡਰ ਐਲਿਜ਼ਾਬeth ਵੱਲੋਂ ਆਪਣਾ ਪੱਖ ਰੱਖਿਆ ਗਿਆ ਤੇ ਉਹਨਾਂ ਨੇ ਮੌਜੂਦਾ ਸਥਿਤੀ ਦਾ ਜ਼ਿਕਰ ਕੀਤਾ ਹੈ। And that's the climate crisis as manifested in wildfires across the country. Right now, upstairs, I just left the chamber, and thanks to the Bloc Québécois Business of Supply motion, we will be debating forest fires today in this House. I do want to also start by saying that I've been very grateful for the Minister of Emergency Preparedness, the Honourable Bill Blair, holding briefings for leaders of all the parties in Parliament and keeping us up to date on the state of the wildfires. And his efforts are nonpartisan and really welcome in bringing members of, and including leaders of the Conservative Party, the New Democrats, members of the Bloc Québécois, into briefings to update us on the fires. The risk forecast for the rest of this summer is not good. I think everyone knows that now. We are going to continue to expect hot, dry conditions. The likelihood is that this fire season will be long. But for the month of May 2023, it's clear we smashed all records. In the last 10 years, the average area burnt in the month of May for Canada, all of Canada, is 150,000 hectares. This month of May, more than 2 million hectares were burnt. We use the term order of magnitude often without necessarily knowing what it means. Here's an object lesson in an order of magnitude leap. An order of magnitude is anything that leaps by a factor of 10. This year, the month of May burned 14 times more than the average over the last 10 years. ਜੰਗਲ ਦੀ ਅੱਗ ਬਾਰੇ ਸਰਕਾਰ ਕੀ ਕਦਮ ਚੁੱਕ ਰਹੀ ਹੈ, ਸਰਕਾਰ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੈ, ਇਸ ਬਾਰੇ ਟਰੂਡੋ ਦੇ ਮੰਤਰੀ ਗੱਲ ਕਰਦੇ ਹੋਏ ਦਿਖਾਈ ਦਿੱਤੇ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਇੰਡੀਜੀਅਸ ਭਾਈਚਾਰੇ ਦੇ ਉੱਪਰ ਇਸ ਦਾ ਕੀ ਅਸਰ ਪਿਆ। ਕੈਨੇਡਾ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਇਸ ਸਮੇਂ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਇਸ ਬਾਰੇ ਅਧਿਕਾਰੀ ਲਗਾਤਾਰ ਅਪਡੇਟ ਸਾਂਝੀ ਕਰ ਰਹੇ ਨੇ। ਵਾਈਲਡ ਫਾਇਰ ਦਾ ਅਸਰ ਜੋ ਇੰਡੀਜੀਅਸ ਕਮਿਊਨਿਟੀਜ਼ ਦੇ ਉੱਪਰ ਦੇਖਣ ਨੂੰ ਮਿਲਿਆ, ਇਸ ਤੋਂ ਬਾਅਦ ਇੰਡੀਜੀਅਸ ਸਰਵਿਸਿਜ਼ ਮਿਨਿਸਟਰ ਦਾ ਬਿਆਨ ਸਾਹਮਣੇ ਆਇਆ, ਜਿੱਥੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਫੈਡਰਲ ਸਰਕਾਰ ਪ੍ਰਭਾਵਿਤ ਲੋਕਾਂ ਦੀ ਮਦਦ ਕਿਵੇਂ ਕਰ ਰਹੀ ਹੈ। ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। Nation's communities have been affected by wildfires this season, and 13 are still evacuated, about 6,300 people. Some people have gone back to community, about 1,000 or so, but there are still a lot of people displaced from their homes and communities. Chiefs and community leaders, Indigenous firefighters have been working incredibly hard with provinces, territories, and of course with the federal government to protect lives, but also to protect critical infrastructure that, as many First Nations know, is very difficult to rebuild in some of the more remote communities. Even prior to this wildfire season, and the Government of Canada has invested historic sums to try to begin to close the housing gap. In total, at this point, roughly $8 billion has been dedicated to building housing on First Nations, and with First Nations leadership, we, as you know, have money set aside in Budget 23 for urban, rural, and northern housing that's Indigenous focused and led. So that work is ongoing. I can tell you, though, in terms of the rebuild, what our commitment has been is that we will replace with First Nations the housing that's been lost as a result of forest fires. And my focus as a Minister of Indigenous Services will be to, first of all, help communities assess what that gap is, determine the price tag that we'll need to come up with in terms of off-cycle funding. This is not budgeted amounts. This is the money that we will need to go and seek in between budget cycles to help communities begin that work. And thirdly, I'll say that there'll be some staging challenges because, of course, we're not just talking about housing, we're talking about other critical infrastructure that could be damaged, whether it's power, water delivery. It's hard to tell, and the communities affected will be doing that assessment with the support from the engineering team and the technical teams at Indigenous Services Canada. ਅਮਰੀਕਾ ਦੀ ਹਵਾ ਦੇ ਉੱਪਰ ਵੀ ਹੁਣ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕੈਨੇਡਾ ਵਿੱਚ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਇਸ ਦਾ ਪ੍ਰਭਾਵ ਅਮਰੀਕਾ ਵਿੱਚ ਵੀ ਦੇਖਣ ਨੂੰ ਮਿਲਿਆ ਤੇ ਮੌਜੂਦਾ ਜੋ ਹਾਲਾਤ ਬਣੇ ਹੋਏ ਨੇ, ਅਲੱਗ-ਅਲੱਗ ਥਾਵਾਂ ਤੋਂ ਇਸ ਬਾਰੇ ਜਾਣਕਾਰੀ ਸਾਹਮਣੇ ਆਈ। ਅਮਰੀਕਾ ਤੋਂ ਹਵਾ ਦੀ ਗੁਣਵੱਤਾ ਦੇ ਬਾਰੇ ਜਾਣਕਾਰੀ ਸਾਹਮਣੇ, ਜਿੱਥੇ ਦੱਸਿਆ ਗਿਆ ਕਿ ਪਹਿਲਾਂ ਦੇ ਮੁਕਾਬਲੇ ਹਵਾ ਦੂਸ਼ਿਤ ਨਜ਼ਰ ਆ ਰਹੀ ਹੈ। ਇਸ ਦੇ ਪਿੱਛੇ ਕਾਰਨ ਹੈ ਕਿ ਕੈਨੇਡਾ ਦੇ ਕੁਝ ਹਿੱਸਿਆਂ ਵਿੱਚ ਇਸ ਸਮੇਂ ਜੰਗਲ ਦੀ ਅੱਗ ਲੱਗੀ ਹੋਈ ਹੈ। ਕਈ ਥਾਵਾਂ ਦੇ ਉੱਪਰ ਜੰਗਲ ਦੀ ਅੱਗ ਬੇਕਾਬੂ ਦੱਸੀ ਗਈ।
ਹੁਣ ਕੈਨੇਡਾ ਦੀ ਇਸ ਸਥਿਤੀ ਦਾ ਅਸਰ ਅਮਰੀਕਾ ਦੇ ਕੁਝ ਹਿੱਸਿਆਂ ਵਿੱਚ ਵੀ ਪਿਆ ਨਜ਼ਰ ਆ ਰਿਹਾ ਹੈ। ਗਵਰਨਰ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਅਪਡੇਟ ਜਾਰੀ ਕੀਤੀ ਹੈ। So we're here to provide an update on the alarming air quality due to the smoke that's continuing to drift down from the wildfires in Canada. I was on with the Canadian authorities last evening, and the scale of this is extraordinary. They said they had 10 million acres burning, that number was going to go up, they believe, to 12 million, that there are over 200 separate fires, and according to their senior authorities last night, 170 of them are out of, quote unquote, out of control. So we're monitoring the situation closely and coordinating with our state agencies and beyond our state as we need to, and you'll hear shortly from the folks beside me on what their respective agencies are doing. As Katie will mention, the DEP has declared another air quality action day for particulate matters for today, Thursday, June 8th. I think you've already made that decision for tomorrow as well, Friday, June 9th. In addition, state offices closed earlier yesterday at 3:30, and they opened later today at 10 a.m. this morning, again due to the poor air quality. Our top priority, as always, is to protect the health and safety of all New Jerseyans, so we encourage everyone to take precautions and stay inside if possible. What we have seen is unprecedented. As I mentioned, the widespread nature and uncommonly high levels of fine particulate concentrations reaching the unhealthy category is of a historic magnitude. And poor air quality impacts everyone, and exposure to high levels of particulate matter can cause difficulty breathing, chest pains, and asthma attacks, as Judy will discuss in more detail. Given the forecast for today, we continue to urge strongly all sensitive individuals, especially, meaning those with health conditions like asthma, heart disease, lung disease. ਨਿਊਯਾਰਕ ਸੂਬੇ ਦੇ ਵਿੱਚ ਕੈਨੇਡਾ ਅੰਦਰ ਜੋ ਜੰਗਲ ਦੀ ਅੱਗ ਲੱਗੀ ਹੋਈ ਹੈ, ਉਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਹਵਾ ਦੀ ਗੁਣਵੱਤਾ ਦੇ ਬਾਰੇ ਗਵਰਨਰ ਵੱਲੋਂ ਗੱਲ ਕੀਤੀ ਗਈ। ਮੌਜੂਦਾ ਸਥਿਤੀ ਬਾਰੇ ਉਹਨਾਂ ਵੱਲੋਂ ਦੱਸਿਆ ਗਿਆ। ਨਿਊਯਾਰਕ ਦੀ ਗਵਰਨਰ ਵੱਲੋਂ ਅੱਗ ਦੀ ਗੁਣਵੱਤਾ ਦਾ ਜ਼ਿਕਰ ਕੀਤਾ ਗਿਆ। ਕੈਨੇਡਾ ਵਿੱਚ ਇਸ ਸਮੇਂ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਉਸ ਦਾ ਪ੍ਰਭਾਵ ਅਮਰੀਕਾ ਦੇ ਕੁਝ ਹਿੱਸਿਆਂ ਵਿੱਚ ਵੀ ਪਿਆ ਹੈ। ਨਿਊਯਾਰਕ ਦੇ ਵਿੱਚ ਵੀ 에ਅਰ ਕੁਆਲਿਟੀ ਜਿਹੋ ਜਿਹੀ ਹੈ, ਉਸ ਬਾਰੇ ਗੱਲ ਕੀਤੀ ਗਈ। ਇਸ ਬਾਰੇ ਨਿਊਯਾਰਕ ਦੀ ਗਵਰਨਰ ਕੈਥੀ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। We're seeing unhealthy air quality levels in Long Island, New York, Eastern Lake Ontario, Central New York, Western New York. And then we also have categories of healthy for sensitive individuals. So there's two different categories: unhealthy for everybody, unhealthy for people with sensitivities. That would be children, senior citizens, people with respiratory challenges. That would be the upper and lower Hudson Valleys. We saw yesterday some very disturbing numbers in New York City. They've come down from the 400 level, but we should never get complacent and think that the 200 air quality quotient index is satisfactory. But right now we're experiencing 209 in Brooklyn, 207 in Queens, and 191 in the Bronx. And again, normal is 50. Actually, quite often in the state of New York, we have pristine air. It's normally about 35. Frequently it's 35. Normal is 50. So we look to see weather improving over a few days. We're having the rain right now. Apparently the particles attach to the rain and they come down, but it does have a chance to cleanse them. I can have more explanation on that from Jackie Bray. But we still have spikes, individual spikes of over 400 in some regions. And the message is this is not over. We might get a little respite, but I don't want people to let down their guard and to become complacent about this, because we have to be prepared for the winds to shift. This is the unknown. We're tracking the large plume that is originating from primarily Nova Scotia, eastern, and also Quebec, but also, knowing that this is going to continue to have a negative impact on our health. I don't think there's a single person who hasn't felt something different. More frequent coughing and just a tightness in the throat, a watering of the eyes. And those are for people who are healthy, for those who have... ਅਮਰੀਕਾ ਦੇ ਵਿੱਚ ਕੁਝ ਉਡਾਨਾਂ ਪ੍ਰਭਾਵਿਤ ਹੋਈਆਂ ਨੇ। 400 ਤੋਂ ਵੱਧ ਉਡਾਨਾਂ ਦੇਰੀ ਨਾਲ ਹਨ। ਇਸ ਦਾ ਕਾਰਨ ਜੋ ਹੈ ਉਹ ਜੰਗਲ ਦੀ ਅੱਗ ਨੂੰ ਦੱਸਿਆ ਗਿਆ। ਕੈਨੇਡਾ ਵਿੱਚ ਜੋ ਜੰਗਲ ਦੀ ਅੱਗ ਦੀ ਸਥਿਤੀ ਹੈ, ਉਸ ਦਾ ਅਸਰ ਅਮਰੀਕਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਅਮਰੀਕਾ ਵਿੱਚ ਕਈ ਉਡਾਨਾਂ ਨੂੰ ਰੱਦ ਕਰਨਾ ਪੈ ਗਿਆ, ਜਿਸ ਬਾਰੇ ਅਧਿਕਾਰੀਆਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਡਾਨਾਂ ਰੱਦ ਹੋਣ ਕਾਰਨ ਕਈ
ਯਾਤਰੀ ਪ੍ਰਭਾਵਿਤ ਹੋਏ ਨੇ। ਜਾਣਕਾਰੀ ਮੁਤਾਬਕ 400 ਫਲਾਈਟਸ ਦੇ ਉੱਪਰ ਅਸਰ ਦੇਖਣ ਨੂੰ ਮਿਲਿਆ, ਜਿੱਥੇ ਇਹ ਉਡਾਨਾਂ ਦੇਰੀ ਨਾਲ ਚੱਲੀਆਂ ਨੇ। ਫਲਾਈਟ ਅਵੇਅਰ ਤੋਂ ਇਸ ਬਾਰੇ ਜਾਣਕਾਰੀ ਸਾਹਮਣੇ ਆਈ। ਇਸ ਦੇ ਪਿੱਛੇ ਦਾ ਕਾਰਨ ਜੋ ਜੰਗਲ ਦੀ ਅੱਗ ਦੇ ਕਾਰਨ ਸਥਿਤੀ ਬਣੀ ਹੋਈ ਹੈ ਉਸ ਨੂੰ ਦੱਸਿਆ ਗਿਆ। ਦੱਸਣਯੋਗ ਹੈ ਕਿ ਕੈਨੇਡਾ ਵਿੱਚ ਜੋ ਇਸ ਸਮੇਂ ਜੰਗਲ ਦੀ ਅੱਗ ਲੱਗੀ ਹੋਈ ਹੈ ਉਸ ਦਾ ਅਸਰ ਅਮਰੀਕਾ ਦੇ ਕੁਝ ਹਿੱਸਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇਸ ਬਾਰੇ ਨਿਊਯਾਰਕ ਤੋਂ ਜਾਣਕਾਰੀ ਸਾਹਮਣੇ ਆਈ, ਜਿੱਥੇ ਦੱਸਿਆ ਗਿਆ ਕਿ ਬੱਚਿਆਂ ਵਾਸਤੇ ਰਿਮੋਟ ਲਰਨਿੰਗ ਦਾ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਵਾਈਟ ਹਾਊਸ ਵੱਲੋਂ ਪ੍ਰਾਈਡ ਮੰਥ ਇਵੈਂਟ ਨੂੰ ਵੀ ਅੱਗੇ ਪਾ ਦਿੱਤਾ ਗਿਆ ਹੈ। ਵਾਸ਼ਿੰਗਟਨ ਨੈਸ਼ਨਲ ਦੀ ਗੇਮ ਨੂੰ ਵੀ ਅੱਗੇ ਪਾ ਦਿੱਤਾ ਗਿਆ, ਜਿਸ ਦੀ ਜਾਣਕਾਰੀ ਸੋਸ਼ਲ ਮੀਡੀਆ ਰਾਹੀਂ ਸਾਂਝੀ ਕੀਤੀ ਗਈ। ਮੌਜੂਦਾ ਸਥਿਤੀ ਦੇ ਬਾਰੇ ਨਿਊ ਜਰਸੀ ਦੇ ਗਵਰਨਰ ਵੀ ਬੋਲੇ ਨੇ, ਜਿੱਥੇ ਉਨ੍ਹਾਂ ਵੱਲੋਂ ਮੌਜੂਦਾ ਸਥਿਤੀ ਨੂੰ ਇਤਿਹਾਸਕ ਦੱਸਿਆ ਗਿਆ ਹੈ। ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆਈ, ਜਿੱਥੇ ਨਿਊਯਾਰਕ ਵੱਲੋਂ ਕੈਨੇਡਾ ਦੀ ਮਦਦ ਦਾ ਐਲਾਨ ਕੀਤਾ ਗਿਆ। ਉਨ੍ਹਾਂ ਵੱਲੋਂ ਦੱਸਿਆ ਗਿਆ ਹੈ ਕਿ ਕੈਨੇਡਾ ਦੀ ਮਦਦ ਵਾਸਤੇ ਫਾਇਰ ਫਾਈਟਰਸ ਭੇਜੇ ਜਾਣਗੇ, ਜੋ ਜੰਗਲ ਦੀ ਅੱਗ ਦੇ ਉੱਪਰ ਕਾਬੂ ਪਾਉਣ ਸੰਬੰਧੀ ਕਦਮ ਚੁੱਕਣਗੇ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਵੀ ਇਸ ਬਾਰੇ ਗੱਲ ਕਰਦਿਆਂ ਦੱਸਿਆ ਗਿਆ ਕਿ ਉਨ੍ਹਾਂ ਵੱਲੋਂ ਮੌਜੂਦਾ ਸਥਿਤੀ ਦੇ ਵਿੱਚ ਕੈਨੇਡਾ ਦੀ ਮਦਦ ਕੀਤੀ ਜਾਵੇਗੀ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਯੂਕੇ ਦੇ ਪ੍ਰਧਾਨ ਮੰਤਰੀ ਨੂੰ ਮਿਲੇ ਹਨ। ਦੋਹਾਂ ਵੱਲੋਂ ਇਕੱਠਿਆਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਵਿਚਾਰ ਸਾਂਝੇ ਕੀਤੇ ਗਏ। ਪੱਤਰਕਾਰਾਂ ਨੇ ਸਵਾਲ ਪੁੱਛੇ ਤੇ ਬਾਈਡਨ ਵੱਲੋਂ ਇਸ ਦਾ ਜਵਾਬ ਦਿੱਤਾ ਗਿਆ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਯੂਕੇ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿੱਥੇ ਬਾਈਡਨ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ। ਪ੍ਰੈਸ ਇਵੈਂਟ ਦੌਰਾਨ ਉਨ੍ਹਾਂ ਨੂੰ ਇੱਕ ਸਵਾਲ ਪੁੱਛਿਆ ਗਿਆ, ਜਿਸ ਦਾ ਜਵਾਬ ਰਾਸ਼ਟਰਪਤੀ ਵੱਲੋਂ ਦਿੱਤਾ ਗਿਆ। It's a testament to the depth, breadth, and I would argue the intensity of our cooperation and coordination, which has existed, continues to exist between the United Kingdom and the United States. There's no issue of global of importance, none, that where our nations are not leading together and where we're not sharing our common values to make things better. In our conversations today, we continue to build on all that we've achieved over these past months. We discussed how we can continue to adapt and upgrade our partnership to ensure our countries remain at the cutting edge of a rapidly changing world. Our economic partnership is an enormous strength and source of strength that anchors everything that we do together. We want to harness that power to make sure we're creating good jobs and supporting working class families in both our countries, and that growth is shared broadly and no one gets left behind. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਪੰਜਾਬੀ ਵਿਦਿਆਰਥੀ ਨੂੰ ਕੈਨੇਡਾ ਤੋਂ ਕੀਤਾ ਜਾ ਰਿਹਾ ਹੈ ਡਿਪੋਰਟ। ਪੰਜਾਬੀ ਵਿਦਿਆਰਥੀ ਨੇ ਸਾਂਝਾ ਕੀਤਾ ਆਪਣਾ ਦਰਦ। ਇਮੀਗ੍ਰੇਸ਼ਨ ਦੇ ਬਾਰੇ ਆਈ ਵੱਡੀ ਖਬਰ। ਐਕਸਪ੍ਰੈਸ ਐਂਟਰੀ ਡਰਾਅ ਦਾ ਹੋਇਆ ਐਲਾਨ। ਜ਼ਿਆਦਾਤਰ ਹਿੱਸਿਆਂ ਵਿੱਚ ਹਵਾ ਪ੍ਰਭਾਵਿਤ, ਕਈ ਥਾਵਾਂ ਤੇ ਅਲਰਟ ਜਾਰੀ। ਪ੍ਰਾਈਡ ਮੰਥ ਦੀ ਸ਼ੁਰੂਆਤ ਟਰੂਡੋ ਪਹੁੰਚੇ ਸਮਾਗਮ ਵਿੱਚ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ ਟੀਵੀ ਪੰਜਾਬ।